ਕਿ ਤੁਸੀਂ ਕਦੇ ਹਾਈਵੇ ਦੇ ਸਾਈਡ ਤੇ ਨਿੱਕੇ ਟੋਏ ਜਾਂ ਕੱਟ ਵੇਖੇ ਹਨ। ਜਦੋਂ ਗੱਡੀ ਉਹਨਾਂ ਉੱਤੇ ਜਾਂਦੀ ਹੈ ਤਾਂ ਉੱਚੀ ਵਾਈਬ੍ਰੇਸ਼ਨ ਦੀ ਆਵਾਜ਼ ਆਉਂਦੀ ਹੈ। ਇਹ ਹਨ ਰੰਬਲ ਸਟ੍ਰਾਈਪਸ, ਇੱਕ ਸਧਾਰਨ ਪਰ ਬਹੁਤ ਹੀ ਜ਼ਰੂਰੀ ਸੇਫਟੀ ਤਕਨੀਕ। ਸਭ ਤੋਂ ਪਹਿਲੀ ਵਾਰੀ 1950 ਵਿੱਚ ਅਮਰੀਕਾ ਵਿੱਚ ਟ੍ਰੈਫਿਕ ਹਾਦਸੇ ਵਧਣ ਲੱਗੇ ਸਨ, ਖਾਸ ਕਰਕੇ ਰਾਤ ਵੇਲੇ ਲੌਂਗ ਡਰਾਈਵਸ ਜਾਂ ਡਰਾਈਵਰ ਦੀ ਨੀਂਦ ਲੱਗਣ ਕਾਰਨ ਇਹ ਹਾਦਸੇ ਹੁੰਦੇ ਸਨ। ਉਸ ਵੇਲੇ ਨਿਊ ਜਰਸੀ ਟਰਨਪਾਈਕ ਅਥਾਰਟੀ ਅਤੇ ਕੁਝ ਟ੍ਰੈਫਿਕ ਸੇਫਟੀ ਐਕਸਪਰਟ ਦੀ ਟੀਮ ਨੇ ਸੋਚਿਆ ਕਿ ਕਿਵੇਂ ਡਰਾਈਵਰ ਨੂੰ ਰੋਡ ਤੋਂ ਹਟਣ ਤੋਂ ਪਹਿਲਾਂ ਜਗਾਇਆ ਜਾਵੇ ਜਾਂ ਫਿਰ ਅਲਰਟ ਕੀਤਾ ਜਾਵੇ। 1952-1953 ਵਿੱਚ ਨਿਊ ਜਰਸੀ ਟਰਨਪਾਈਕ ਦੇ ਕੰਢੇ ਉੱਤੇ ਰੰਬਲ ਸਟ੍ਰਾਈਪਸ ਟੈਸਟ ਕੀਤੇ ਗਏ। ਜੇ ਗੱਡੀ ਕੰਢੇ ਉੱਤੇ ਜਾਂਦੀ ਤਾਂ ਵਾਈਬ੍ਰੇਸ਼ਨ ਦੀ ਆਵਾਜ਼ ਆਉਂਦੀ ਸੀ। ਇਹ ਟੈਸਟ ਕਾਮਯਾਬ ਹੋਇਆ। ਡਰਾਈਵਰ ਜੋ ਨੀਂਦ ਵਿੱਚ ਜਾਂ ਧਿਆਨ ਭਟਕਣ ਨਾਲ ਕੰਢੇ ਉੱਤੇ ਜਾਂਦੇ ਸਨ ਉਹ ਜਾਗ ਜਾਂਦੇ ਸਨ। ਇਸ ਟੀਮ ਵਿੱਚ ਕਈ ਜ਼ਬਰਦਸਤ ਟ੍ਰੈਫਿਕ ਇੰਜੀਨੀਅਰ ਤੇ ਸੇਫਟੀ ਐਕਸਪਰਟ ਸ਼ਾਮਲ ਸਨ। ਇਹ ਕਿਸੇ ਇੱਕ ਵਿਅਕਤੀ ਦੀ ਨਹੀਂ, ਸਾਰੀ ਟੀਮ ਦੀ ਹੀ ਸੋਚ ਸੀ। 1960-1970 ਵਿੱਚ ਅਮਰੀਕਾ ਦੇ ਹੋਰ ਰਾਜਾਂ ਨੇ ਵੀ ਇਹ ਤਕਨੀਕ ਲਗਾਉਣੀ ਸ਼ੁਰੂ ਕਰ ਦਿੱਤੀ ਸੀ। 1990 ਤੱਕ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਯੂਰਪ ਵਿੱਚ ਰੰਬਲ ਸਟ੍ਰਾਈਪਸ ਆਮ ਹੋ ਗਏ ਸਨ। ਇਹ ਰੰਬਲ ਸਟ੍ਰਾਈਪਸ ਤਿੰਨ ਪ੍ਰਕਾਰ ਦੇ ਹੁੰਦੇ ਹਨ। ਸ਼ੋਲਡਰ ਸਟ੍ਰਾਈਪਸ ਰੋਡ ਦੇ ਕੰਢੇ ਉੱਤੇ ਲੱਗੇ ਹੁੰਦੇ ਹਨ। ਸੈਂਟਰ ਲਾਈਨ ਸਟ੍ਰਾਈਪਸ ਦੋ ਲਾਈਨਾਂ ਦੇ ਵਿਚਕਾਰ ਹੁੰਦੇ ਹਨ। ਟ੍ਰਾਂਸਵਰਸ ਸਟ੍ਰਾਈਪਸ ਇੰਟਰਸੈਕਸ਼ਨ ਜਾਂ ਰੋਕਣ ਵਾਲੀਆਂ ਲਾਈਨਾਂ ਤੇ ਹੁੰਦੇ ਹਨ। ਇਹਨਾਂ ਰੰਬਲ ਸਟ੍ਰਾਈਪਸ ਕਰਕੇ 50% ਹਾਦਸੇ ਘਟ ਗਏ ਸਨ ਅਤੇ ਇਸ ਨਾਲ ਰੋਡ ਮੇਨਟੇਨੈਂਸ ਵਿੱਚ ਵੀ ਲਾਗਤ ਘੱਟ ਲੱਗਦੀ ਹੈ। ਇਹ ਇੱਕ ਛੋਟੀ ਜਿਹੀ ਤਕਨੀਕ ਹੈ, ਪਰ ਇਸ ਨਾਲ ਹਰ ਸਾਲ ਲੱਖਾਂ ਹੀ ਜ਼ਿੰਦਗੀਆਂ ਬਚਦੀਆਂ ਹਨ।